हाँ जी, ये मोटरसाइकिल आया सी ਰੀਸਟੋਰੇਸ਼ਨ ਵਾਸਤੇ। ਜਸਪਾਲ ਬਾਈ ਜੀ ਉਹਨਾਂ ਦਾ ਮੋਟਰਸਾਈਕਲ ਹੈ ਐਂਡ ਰੀਸਟੋਰੇਸ਼ਨ ਤੋਂ ਪਹਿਲਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਨੈਕਸਟ ਵੀਡੀਓ 'ਚ ਅਸੀਂ ਸ਼ੋਅ ਕਰਨ ਜਾ ਰਹੇ ਹਾਂ ਤੁਹਾਨੂੰ ਇਹ ਕੰਡੀਸ਼ਨ। ਇੱਦਾਂ ਵਧੀਆ ਰੈਡੀ ਹੋ ਜਾਂਦੇ ਆ ਮੋਟਰਸਾਈਕਲ ਆਫਟਰ ਰੀਸਟੋਰੇਸ਼ਨ। ਅਸੈਸਰੀ ਸਾਰੀ ਕਸਟਮਰ ਦੀ ਚੋਇਸ ਦੇ ਅਕੋਰਡਿੰਗ ਲਾਈ ਹੈ ਮੋਟਰਸਾਈਕਲ ਵਿੱਚ। ਡਿਸਕ ਬ੍ਰੇਕ ਵੀ ਲਵਾਈ ਹੈ ਬਾਈ ਜੀ ਹੁਣਾਂ ਨੇ। ਅਤੇ ਇੱਦਾਂ ਕੋਈ ਵੀਰਾ ਤਿਆਰ ਕਰਾਉਣਾ ਚਾਹੁੰਦਾ ਸਾਨੂੰ ਕੰਟੈਕਟ ਕਰ ਸਕਦਾ। ਸਾਡੇ ਕੋਲ ਮੋਟਰਸਾਈਕਲ ਅਵੇਲੇਬਲ ਵੀ ਹੁੰਦੇ ਆ ਜਾਂ ਤੁਹਾਡੇ ਵਾਲਾ ਵੀ ਰੀਸਟੋਰ ਕਰਕੇ ਦਿੰਦੇ ਆ। ਥੈਂਕ ਯੂ।